सत श्री अकाल दोस्तों, चैनल पंजाब न्यूज़ अपडेट देख रहे सारे ही श्रोतियां नूं जी आयां नूं जी। सूबे पंजाब दीआं वड्डीआं चोणवीआं खबरां दा स्पैशल बुलेटिन प्राइम टाइम लैके हाजिर हाँ जी। वीडियो नूं शुरू तों लैके अंत तक जरूर देखियो तां जो तुहाडे तों सूबे पंजाब दी कोई भी निक्की अते वड्डी खबर मिस ना होवे। दोस्तों शुरुआत करदे आं, सवार बिल्कुल मुफ्त मिलेगी कणक, डिपुआं ते परचियां दी वंड शुरू, पहला मिट्टी दा तेल समेत मिलदियां सी इह चीज़ां। पंजाब सरकार की अति खहाशी योजना आटा दाल स्कीम तहत बनाए गए नीले कार्ड तां दे सवार 2 रुपए प्रति किलो नहीं बल्कि कणक की वंड मुफ्त की जाएगी। उस दिली केंद्र सरकार की प्रधानमंत्री गरीब कल्याण योजना के तहत पलाई कोटा रिलीज़ कर दिता गया, जिसनों लैके खुराक और सप्लाई विभाग के निर्देशों तो बाद जिले के डिपू होल्डर ने लाभपात्रियों को कणक की वंड करने के लिए पर्चियां भी कट्टनियां शुरू कर दित्तियां ने। संभावी जून महीने के मध्य तो बाद मुफ्त में दी जाने वाली कणक की वंड डिपू होल्डर वालों कर दी जाएगी। गरीबी रेखा तो हेठां रह रहे परिवारों को सस्ता राशन मुहैया करवाने लिए पंजाब सरकार वालों चलाई आटा दाल स्कीम तहत बनाए नीले कार्डां ते जारी किए राशन जो समय समय से कटौती होंदी रही है। राशन की कटौती तो बाद अजकल सिर्फ कणक ही वंडी जा रही है। एक कणक 2 रुपए प्रति किलो के हिसाब न लाभपात्रियों को दी जा रही थी, जबकि इस बार राष्ट्रीय खुराक सुरक्षा कानून तहत प्रधानमंत्री गरीब कल्याण योजना की मर्ज करके मुफ्त दी जाएगी। पंजाब लेटेस्ट न्यूज़ टूडे निकल के सामने आ रही है जी, धरना चुकवा के भगवंत मान सरकार ने लिया पंगा। किसानों के नाल खड़े हुए सियासी विरोधी भारतीय किसान यूनियन सिद्धूपुर वालों पटियाले विखे चल रहे धरने नूं पुलिस वालों जबरदस्ती चुके जाण दे विरोध विच पंजाब विच कई थावां उत्ते किसानों वालों चक्का जाम करके सरकार ते पुलिस की कार्रवाई का विरोध किया जा रहा है, जिस दे नाल ही आम आदमी पार्टी के सियासी विरोधियों वालों पुलिस अते सरकार की इस कारगुजारी की जम के मुखालफत की जा रही है। इस बाबत विधानसभा विच विरोधी धिर के नेता प्रताप सिंह बाजवा ने कहा कि किसानों वालों अपनियां मंगां नूं लागू करवाउण लई पिछले कई दिनों तो पटियाला विच धरना लाया होया ते बेरहम सरकार के हुक्मां ते अज उन्हां नूं सवेरे ही जबरी चुका दिता गया। पुलिस का डंडा तंत्र बर्दाश्त योग नहीं है। इस दे नाल ही उन्होंने कहा कि पंजाब किसान पंजाब की आर्थिकता की रीढ़ की हड्डी हैं। मैं हमेशा किसानों के हक में आवाज़ बुलंद की, हुण भी सरकार नूं उन्हां दीआं जायज़ मंगां नूं मान लैना चाहिए। इस तों इलावा पंजाब कांग्रेस के प्रधान अमरिंदर सिंह राजा वड़िंग ने भी सरकार के सैक्शन का विरोध करदे कहा है कि विरोध करने के संविधानक दा आकार दी यह स्पष्ट उलंघना है। किसान वर्ग दीआं मुश्किलां दा हल करन दी बजाय भगवंत मान दी अगवाई वाली आप सरकार अपनियां नाकामियां छुपाउण दे लई उन्हां दी आवाज़ नूं दबा रही है। अगली वड्डी खबर दोस्तों तुहाडे नाल सांझी कर रहे हैं जी, जिहनूं बिग ब्रेकिंग न्यूज़ कहिंदे आ जी। वीडियो दे नाल बने रहो जी, पर जेकर तुसी हाले तक वीडियो नूं शेयर नहीं कीता तां जल्दी जल्दी शेयर जरूर कर दो। अज तो 10 साल बाद पंजाब दा की बनेगा, मान सरकार ने अंकड़े कीते जारी। वित्त मंत्री ने 2024 तक दा दिता हिसाब। पंजाब दे वित्त मंत्री एडवोकेट हरपाल चीमा ने दस्सिया कि पंजाब सरकार साल 2030 तक आर्थिक विकास दर चो 7.5% सालाना दे साल 2047 तक 10% सालाना हासिल करन लई विजन दस्तावेज तैयार कर रही। उन्होंने कहा कि यह दस्तावेज आने वाली सरकारां दे लई भी अपने यत्नां ते नीतियां नूं सही दिशा विच केंद्रित करन दे लई एक मार्गदर्शक दस्तावेज वजो काम करेगा। योजना विभाग वालों तैयार किया जा रहा यह व्यापक दस्तावेज मौजूदा स्थिति वख-वख खेत्रां दीआं चुनौतियां थोड़े समय ते 2030 ते लंबे समय 2047 दे टीचियां ते इन्हां टीचियां नूं प्राप्त करन दे लई रणनीतियां ते चानना पावेगा। उन्होंने कहा जी इसका उद्देश वख-वख प्रशासकी विभागां ते एजेंसियां दे यतना इकट्ठा करके चुनौतियां दा सामना करना ते मिथे गए खेतरी टीचियां नूं प्राप्त करना है।
ਪੰਜਾਬ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਰਾਤ ਭੂਚਾਲ ਦੇ ਝਟਕੇ, ਸੋ ਕੱਲ੍ਹ ਦੁਪਹਿਰ ਵੇਲੇ ਵੀ ਭੂਚਾਲ ਦੇ ਝਟਕੇ ਮਹਿਸੂਸ ਹੋਏ ਸੀ ਜੰਮੂ ਕਸ਼ਮੀਰ ਚੰਡੀਗੜ੍ਹ ਦੇ ਵਿੱਚ, ਧਰਤੀ ਹਿੱਲ ਗਈ ਸੀ। ਦਿੱਲੀ NCR ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। 1:35 'ਤੇ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਤੀਬਰਤ ਰੈਕਟਰ ਪੈਮਾਨੇ ਦੇ ਭੂਚਾਲ ਦੀ ਤੀਬਰਤਾ ਦੀ ਗੱਲ ਕਰੀਏ ਤਾਂ ਇਹ 5.4 ਮਾਪੀ ਗਈ ਹੈ ਜੀ। ਭੂਚਾਲ ਦਾ ਅਸਰ ਪੰਜਾਬ ਤੋਂ ਬਿਨਾਂ ਦਿੱਲੀ NCR, ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼, ਉੱਤਰਾਖੰਡ ਦੇ ਸਮੇਤ ਪੂਰੇ ਉੱਤਰੀ ਭਾਰਤ ਦੇ ਵਿੱਚ ਸੀ। ਇਸ ਦਾ ਕੇਂਦਰ ਅਫਗਾਨਿਸਤਾਨ ਦਾ ਹਿੰਦੂ ਕੁਸ਼ ਖੇਤਰ ਸੀ। 8ਵੀਂ ਪੰਜਾਬ ਸਟੇਟ ਗੱਤਕਾ ਚੈਂਪੀਅਨਸ਼ਿਪ ਦਾ ਮੀਤ ਹੇਰ ਵੱਲੋਂ ਉਦਘਾਟਨ, ਨਵੀਂ ਖੇਡ ਨੀਤੀ ਬਾਰੇ ਦਿੱਤਾ ਬਿਆਨ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬੇ ਸਰਕਾਰ ਸੂਬੇ ਦੇ ਵਿੱਚ ਖੇਡ ਪੱਖੀ ਮਾਹੌਲ ਸਿਰਜਣ ਅਤੇ ਪੰਜਾਬ ਨੂੰ ਖੇਡਾਂ ਦੇ ਵਿੱਚ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਦੇ ਲਈ ਨਵੀਂ ਵਿਆਪਕ ਅਤੇ ਕਾਰਗਰ ਨੀਤੀ ਖੇਡ ਰਹੀ ਹੈ। ਉੱਥੇ ਹੀ ਆਧੁਨਿਕ ਨਾਲ ਵਿਰਾਸਤੀ ਅਤੇ ਰਵਾਇਤੀ ਖੇਡਾਂ ਵੀ ਪ੍ਰਫੁੱਲਤ ਕਰ ਰਹੀ ਹੈ। ਅਜਿਹੀ ਗੱਲ ਪੰਜਾਬ ਦੇ ਖੇਡ ਮੰਤਰੀ ਗੁਰਮੀਤ ਸਿੰਘ ਮੀਤਹੇਰ ਨੇ ਅੱਜ ਇੱਥੇ ਸਥਿਤ ਗੁਰਦੁਆਰਾ ਈਸ਼ਵਰ ਪ੍ਰਕਾਸ਼ ਰਤਵਾੜਾ ਸਾਹਿਬ ਵਿਖੇ 8ਵੀਂ ਪੰਜਾਬ ਸਟੇਟ ਗੱਤਕਾ ਚੈਂਪੀਅਨਸ਼ਿਪ ਦਾ ਉਦਘਾਟਨ ਕਰਦਿਆਂ ਆਪਣੇ ਸੰਬੋਧਨ ਦੇ ਵਿੱਚ ਕਹੀਆਂ। ਇਸ ਮੌਕੇ ਮੁਕਾਬਲਿਆਂ ਦਾ ਆਗਾਜ਼ ਵੀ ਕਰਵਾਇਆ ਗਿਆ। ਖੇਡ ਮੰਤਰੀ ਨੇ ਕਿਹਾ ਕਿ ਗੱਤਕਾ ਸਾਨੂੰ ਗੁਰੂ ਸਾਹਿਬਾਨ ਦੇ ਵੱਲੋਂ ਵਿਰਸੇ ਦੇ ਵਿੱਚ ਮਿਲਿਆ ਹੋਇਆ ਮਾਰਸ਼ਲ ਆਰਟਲ ਖੇਡ ਹੈ, ਜਿਸ ਨੂੰ ਹੁਣ ਕੌਮੀ ਖੇਡਾਂ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਨਾਲ ਗੱਤਕਾ ਖੇਡ ਵਜੋਂ ਹੋਰ ਬੁਲੰਦੀਆਂ ਨੂੰ ਛੂਹੇਗੀ ਅਤੇ ਬੀਤੇ ਸਮੇਂ ਵਿੱਚ ਖੇਲੋ ਇੰਡੀਆ ਗੇਮਸ ਵਿੱਚ ਪੰਜਾਬ ਦੇ ਖਿਡਾਰੀਆਂ ਨੇ ਗੱਤਕੇ 'ਚ ਬਿਹਤਰੀਨ ਪ੍ਰਦਰਸ਼ਨ ਦਿਖਾਇਆ ਸੀ। ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਗਲਤ ਢੰਗ ਨਾਲ ਬਣਾਏ ਗਏ 22 ਜਾਤੀ ਸਰਟੀਫਿਕੇਟ ਕੀਤੇ ਗਏ ਰੱਦ। ਪੰਜਾਬ ਸਰਕਾਰ ਨੇ ਗਲਤ ਢੰਗ ਨਾਲ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਖਿਲਾਫ਼ ਵੱਡੀ ਕਾਰਵਾਈ ਕੀਤੀ। ਵਿਜੀਲੈਂਸ ਵੱਲੋਂ ਕੀਤੀ ਗਈ ਕਾਰਵਾਈ ਤੋਂ ਬਾਅਦ ਗਲਤ ਢੰਗ ਨਾਲ ਬਣਾਏ ਗਏ 22 ਜਾਤੀ ਸਰਟੀਫਿਕੇਟ ਰੱਦ ਕਰ ਦਿੱਤੇ ਗਏ ਹਨ। ਚੀਨੀ ਪੁਲਿਸ ਨੇ ਫੁੱਟਬਾਲ ਸਟਾਰ ਮੇਸੀ ਨੂੰ ਬੀਜਿੰਗ ਏਅਰਪੋਰਟ 'ਤੇ ਲਿਆ ਹਿਰਾਸਤ ਦੇ ਵਿੱਚ, ਵਜ੍ਹਾ ਜਾਣ ਕੇ ਸਾਰੇ ਹੋਏ ਹੈਰਾਨ। ਚੀਨ ਦੇ ਬੀਜਿੰਗ ਏਅਰਪੋਰਟ ਤੋਂ ਅਰਜਨਟੀਨਾ ਦੇ ਦਿੱਗਜ ਫੁੱਟਬਾਲਰ ਲਿਓਨੇਲ ਮੈਸੀ ਦਾ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ। ਚੀਨੀ ਪੁਲਿਸ ਨੇ ਮੈਸੀ ਨੂੰ ਕਾਬੂ ਕਰ ਲਿਆ, ਜਿਸ ਨੂੰ ਏਅਰਪੋਰਟ 'ਤੇ ਰੋਕਿਆ ਗਿਆ ਹੈ। ਉਸ ਤੋਂ ਪੁੱਛਗਿੱਛ ਕੀਤੀ ਗਈ। ਇਹ ਘਟਨਾ ਚੀਨ ਦੇ ਬੀਜਿੰਗ ਏਅਰਪੋਰਟ ਦੀ ਹੈ। ਤੁਹਾਨੂੰ ਦੱਸ ਦਈਏ ਜੀ, ਮੈਸੀ ਨੂੰ ਚੀਨੀ ਪੁਲਿਸ ਵੱਲੋਂ ਏਅਰਪੋਰਟ 'ਤੇ ਰੋਕਿਆ ਗਿਆ। ਖ਼ਬਰਾਂ ਮੁਤਾਬਕ ਚੀਨੀ ਪੁਲਿਸ ਦੇ ਇਸ ਵਰਤਾਰੇ 'ਤੇ ਉਹਨਾਂ ਨੇ ਨਾਰਾਜ਼ਗੀ ਜਿਤਾਈ ਆ। ਪੁਲਿਸ ਉਸ ਨੂੰ ਹਿਰਾਸਤ ਦੇ ਵਿੱਚ ਲੈ ਗਈ ਆ ਅਤੇ ਮੈਸੀ ਦੇ ਪ੍ਰਸ਼ੰਸਕ ਇਹ ਜਾਣਨ ਦੇ ਲਈ ਉਤਸ਼ਾਹਿਤ ਹਨ ਕਿ ਚੀਨੀ ਪੁਲਿਸ ਨੇ ਅਜਿਹਾ ਕਿਉਂ ਕੀਤਾ। ਇਸ ਤੋਂ ਇਲਾਵਾ ਮੈਸੀ ਦੇ ਪ੍ਰਸ਼ੰਸਕਾਂ ਨੇ ਵੀ ਚੀਨੀ ਪੁਲਿਸ ਦੇ ਅਜਿਹੇ ਵਰਤਾਰੇ 'ਤੇ ਨਾਰਾਜ਼ਗੀ ਜਤਾਈ ਹੈ। ਦੂਜੇ ਸੂਬਿਆਂ ਦੀਆਂ ਬਿਨਾਂ ਟੈਕਸ ਚੱਲਦੀਆਂ ਨੇ 2 ਬੱਸਾਂ ਦੇ 50-50 ਹਜ਼ਾਰ ਰੁਪਏ ਦੇ ਕੱਟੇ ਚਲਾਨ। ਮਨਿਸਟਰਸ ਫਲਾਇੰਗ ਸੈਕਵਰਡ ਦੇ ਵੱਲੋਂ ਬਿਨਾਂ ਟੈਕਸ ਤੋਂ ਚੱਲ ਰਹੀਆਂ ਦੂਜੇ ਸੂਬਿਆਂ ਦੀਆਂ 2 ਬੱਸਾਂ ਦੇ 50-50 ਹਜ਼ਾਰ ਦੇ ਚਲਾਨ ਕੱਟ ਦਿੱਤੇ ਗਏ ਹਨ। ਇਸ ਤੋਂ ਇਲਾਵਾ ਪੈਸੇ ਲੈ ਕੇ ਸਵਾਰੀਆਂ ਨੂੰ ਟਿਕਟ ਨਾ ਦੇਣ ਵਾਲੇ 3 ਕੰਡਕਟਰਾਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਦੱਸਿਆ ਕਿ ਸੂਬੇ ਵਿੱਚ ਜਨਤਕ ਬੱਸ ਸੇਵਾ ਨੂੰ ਹੋਰ ਦਰੁਸਤ ਕਰਨ ਅਤੇ ਟਰਾਂਸਪੋਰਟ ਵਿਭਾਗ 'ਚ ਭ੍ਰਿਸ਼ਟਾਚਾਰ ਨੂੰ ਜੜੋਂ ਖਤਮ ਕਰਨ ਦੇ ਲਈ ਗਠਿਤ ਕੀਤੇ ਗਏ ਮਨਿਸਟਰਜ਼ ਫਲਾਇੰਗ ਸਕੁਐਡ ਵੱਲੋਂ ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਬੱਸਾਂ ਦੀ ਚੈਕਿੰਗ ਕੀਤੀ ਗਈ। ਰਾਜਸਥਾਨ ਦੀ ਸਲੀਪਰ ਬੱਸ, ਜੰਮੂ ਕਸ਼ਮੀਰ ਦੀ ਸਲੀਪਰ ਬੱਸ ਬਿਨਾਂ ਸਟੇਟ ਟੈਕਸ ਤੋਂ ਚੱਲਦਾ ਪਾਇਆ ਗਿਆ, ਜਿਨ੍ਹਾਂ ਦੇ ਮੌਕੇ 'ਤੇ ਚਲਾਨ ਕੱਟ ਦਿੱਤੇ ਗਏ। ਦਿੱਲੀ ਦੀ ਅਦਾਲਤ ਨੇ ਪੰਜਾਬ ਪੁਲਿਸ ਨੂੰ ਅੰਮ੍ਰਿਤਪਾਲ ਸਿੰਘ ਦਾ ਟ੍ਰਾਂਜਿਟ ਰਿਮਾਂਡ ਦੇਣ ਤੋਂ ਕੀਤਾ ਇਨਕਾਰ। ਪਟਿਆਲਾ ਹਾਊਸ ਕੋਰਟ ਨੇ ਪੰਜਾਬ ਪੁਲਿਸ ਨੂੰ ਖਾਲਿਸਤਾਨ ਟਾਈਗਰ ਫੋਰਸ ਨਾਲ ਸੰਬੰਧਿਤ ਅੰਮ੍ਰਿਤਪਾਲ ਸਿੰਘ ਅਤੇ ਅਮਰੀਕ ਸਿੰਘ ਦਾ ਟ੍ਰਾਂਜਿਟ ਰਿਮਾਂਡ ਦੇਣ ਤੋਂ ਇਨਕਾਰ ਕਰ ਦਿੱਤਾ। ਅਦਾਲਤ ਨੇ ਕਿਹਾ ਕਿ ਅਰਜ਼ੀ ਵਿੱਚ ਦੇਰੀ ਹੋਈ ਹੈ। ਦੋਵੇਂ ਮੁਲਜ਼ਮ NIA ਦੇ ਇੱਕ ਮਾਮਲੇ ਵਿੱਚ ਨਿਆਂਇਕ ਹਿਰਾਸਤ ਵਿੱਚ ਹਨ। ਮੁਲਜ਼ਮ ਕਥਿਤ ਤੌਰ 'ਤੇ ਕੈਨੇਡਾ ਸਥਿਤ ਅੱਤਵਾਦੀ ਅਰਸ਼ਦੀਪ ਡੱਲਾ ਦੇ ਨਾਲ ਸੰਬੰਧਿਤ ਹਨ। ਰਾਹੁਲ ਗਾਂਧੀ ਨੇ ਅਮਰੀਕਾ 'ਚ ਪੰਜਾਬੀ ਦੇ ਟਰੱਕ 'ਚ ਕੀਤਾ ਸਫ਼ਰ। ਕਿਹਾ, ਗਾਣੇ ਚਲਾਓ ਲਾਓ ਮੂਸੇ ਵਾਲਾ। ਕਮਾਈ ਸੁਣ ਕੇ ਰਹਿ ਕੇ ਹੈਰਾਨ ਕਾਂਗਰਸ ਨੇਤਾ ਰਾਹੁਲ ਗਾਂਧੀ। ਇੰਨੀ ਦਿਨੀ ਅਮਰੀਕਾ ਦੇ ਦੌਰੇ 'ਤੇ ਨੇ। ਹਾਲ ਹੀ ਦੇ ਵਿੱਚ ਟਰੱਕ 'ਚ ਵਾਸ਼ਿੰਗਟਨ ਤੋਂ ਨਿਊਯਾਰਕ ਤੱਕ 190 ਕਿਲੋਮੀਟਰ ਸਫ਼ਰ ਤੈਅ ਕੀਤਾ। ਇਸ ਦੌਰਾਨ ਉਹਨਾਂ ਨੇ ਟਰੱਕ ਦੇ
ਡਰਾਈਵਰ ਤਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਤੇ ਵੀਡੀਓ ਵੀ ਸ਼ੇਅਰ ਕੀਤੀ। ਰਾਹੁਲ ਨੇ ਸਫ਼ਰ ਦੌਰਾਨ ਟਰੱਕ ਡਰਾਈਵਰ ਦੀ ਮਹੀਨਾਵਾਰ ਕਮਾਈ ਬਾਰੇ ਸਵਾਲ ਕੀਤਾ। ਜਦੋਂ ਡਰਾਈਵਰ ਨੇ ਤਜਿੰਦਰ ਗਿੱਲ ਨੇ ਆਪਣੀ ਮਹੀਨੇ ਦੀ ਕਮਾਈ ਦੱਸੀ ਤਾਂ ਰਾਹੁਲ ਗਾਂਧੀ ਦੇ ਹੋਸ਼ ਉੱਡ ਗਏ। ਰਾਹੁਲ ਗਾਂਧੀ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਟਰੱਕ ਯਾਤਰਾ ਕਰ ਚੁੱਕੇ ਨੇ, ਫਿਰ ਉਹਨਾਂ ਨੇ ਅੰਮ੍ਰਿਤਸਰ ਵਿੱਚ ਟਰੱਕ ਡਰਾਈਵਰਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਜਾਣੀਆਂ ਸਨ। ਰਾਹੁਲ ਗਾਂਧੀ ਕਹਿੰਦੇ ਨੇ ਕਿ 8 ਲੱਖ ਰੁਪਇਆ ਟਰੱਕ ਡਰਾਈਵਰ ਕਹਿਣਾ ਹੈ ਕਿ ਇਸ ਇੰਡਸਟਰੀ 'ਚ ਕਾਫ਼ੀ ਪੈਸਾ, ਇਹ ਵਿਕਲਪ ਉਹਨਾਂ ਲਈ ਚੰਗਾ ਹੈ, ਉਹਨਾਂ ਕੋਲ ਨਿਵੇਸ਼ ਕਰਨ ਦੇ ਲਈ ਪੈਸਾ ਹੈ। ਮਾਹਰਾਂ ਵੱਲੋਂ ਕਿਸਾਨਾਂ ਨੂੰ ਸੰਦੇਸ਼ ਹੈ ਜੀ, 15 ਜੂਨ ਤੋਂ ਵੈਦਰ ਚੇਂਜ ਹੋਵੇਗਾ, 15 ਜੂਨ ਤੋਂ ਮੌਸਮ ਦੇ ਵਿੱਚ ਵੱਡਾ ਬਦਲਾਅ ਹੈ। ਮਾਹਰਾਂ ਵੱਲੋਂ ਕਿਸਾਨਾਂ ਨੂੰ ਸੰਦੇਸ਼ ਜਾਰੀ ਕਰ ਦਿੱਤਾ ਗਿਆ। ਜੂਨ ਮਹੀਨੇ ਦੀ ਸ਼ੁਰੂਆਤ ਮੀਂਹ ਨਾਲ ਹੋਈ, ਪਰ ਹਫ਼ਤਾ ਲੰਘਦਾ ਹੀ ਮੁੜ ਤੋਂ ਗਰਮੀ ਪੈਣੀ ਸ਼ੁਰੂ ਹੋ ਗਈ ਹੈ। ਫਿਲਹਾਲ ਮੌਸਮ ਵਿਭਾਗ ਨੇ 15 ਜੂਨ ਤੋਂ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਪੇਸ਼ਨਗੋਈ ਕੀਤੀ। ਅਜਿਹੇ ਜੋ ਖੇਤੀਬਾੜੀ ਮਾਹਰਾਂ ਵੱਲੋਂ ਕਿਸਾਨਾਂ ਨੂੰ ਫਸਲਾਂ ਸੰਬੰਧੀ ਸਲਾਹ ਦਿੱਤੀ ਗਈ। ਮੌਸਮ ਵਿਭਾਗ ਚੰਡੀਗੜ੍ਹ ਮੁਤਾਬਕ ਪੰਜਾਬ 'ਚ 14-15 ਅਤੇ 16 ਜੂਨ ਨੂੰ ਕੁਝ ਥਾਵਾਂ 'ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ। ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਵੱਖ ਵੱਖ ਥਾਵਾਂ 'ਤੇ ਗਰਜ, ਤੂਫਾਨ, ਬਿਜਲੀ ਚਮਕਣ ਦੀ ਪੇਸ਼ਨਗੋਈ ਕੀਤੀ ਹੈ। ਕਰਜ਼ਾ ਅਦਾ ਨਾ ਕਰਨ ਦੇ ਮਾਮਲਿਆਂ ਦਾ ਨਿਬੇੜਾ ਸਮਝੌਤੇ ਜ਼ਰੀਏ ਕਰਨ ਦੀ ਮਨਜ਼ੂਰੀ। RBI ਨੇ ਕਰਜ਼ੇ ਦੇ ਦਬਾਅ ਵਾਲੀਆਂ ਸੰਪੱਤੀਆਂ ਤੋਂ ਵੱਧ ਵਸੂਲੀ ਯਕੀਨੀ ਬਣਾਉਣ ਲਈ ਬੈਂਕਾਂ ਨੂੰ ਧੋਖਾਧੜੀ ਵਾਲੇ ਖਾਤਿਆਂ 'ਤੇ ਜਾਣ ਬੁੱਝ ਕੇ ਕਰਜ਼ਾ ਅਦਾ ਨਾ ਕਰਨ ਦੇ ਮਾਮਲਿਆਂ ਦਾ ਨਿਬੇੜਾ ਸਮਝੌਤੇ ਜ਼ਰੀਏ ਕਰਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਪੰਜਾਬ ਰੁਜ਼ਗਾਰ ਉਤਪੱਤੀ ਵਿਭਾਗ ਨੇ ਮਾਰੂਤੀ ਸੰਜੂਕੀ ਵੱਲੋਂ ਸਾਂਝੇ ਤੌਰ 'ਤੇ ਅਪ੍ਰੈਂਟਿਸਸ਼ਿਪ ਪਲੇਸਮੈਂਟ ਦੌਰਾਨ 44 ਉਮੀਦਵਾਰਾਂ ਨੂੰ ਚੁਣਿਆ। ਚੱਕਰਵਾਤੀ ਤੂਫਾਨ ਅੱਜ ਪ੍ਰਧਾਨ ਮੰਤਰੀ ਵੱਲੋਂ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਚੱਕਰਵਾਤੀ ਤੂਫਾਨ ਬਿਪਰ ਜਵਾਏ ਕਾਰਨ ਬਣੇ ਹਾਲਾਤਾਂ ਨਾਲ ਨਜਿੱਠਣ ਦੇ ਲਈ ਕੇਂਦਰ ਦੇ ਗੁਜਰਾਤ ਸਰਕਾਰ ਦੀਆਂ ਤਿਆਰੀਆਂ ਦੀ ਸਮੀਖਿਆ ਕਰਨ ਦੇ ਲਈ ਇੱਕ ਉੱਚ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਬਚਾਅ ਟੀਮਾਂ ਚੱਕਰਵਾਤੀ ਤੂਫਾਨ ਦੇ ਰਾਹ ਵਿੱਚ ਪੈਣ ਵਾਲੀਆਂ ਸੰਵੇਦਨਸ਼ੀਲ ਥਾਵਾਂ 'ਤੇ ਰਹਿੰਦੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣਾ ਯਕੀਨੀ ਬਣਾ ਰਹੀਆਂ ਨੇ। ਮੀਟਿੰਗ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਟਵੀਟ ਕੀਤਾ, ਸਾਡੀਆਂ ਟੀਮਾਂ ਸੰਵੇਦਨਸ਼ੀਲ ਇਲਾਕਿਆਂ ਤੋਂ ਲੋਕਾਂ ਨੂੰ ਤੁਰੰਤ ਬਾਹਰ ਕੱਢਣ ਅਤੇ ਜ਼ਰੂਰੀ ਸੇਵਾਵਾਂ ਦੀ ਸੰਭਾਲ ਯਕੀਨੀ ਬਣਾ ਰਹੀਆਂ ਨੇ। ਸਾਰਿਆਂ ਦੀ ਸੁਰੱਖਿਆ ਅਤੇ ਭਲਾਈ ਦੀ ਪ੍ਰਾਰਥਨਾ ਕਰਦੇ ਹਾਂ। ਪ੍ਰਧਾਨ ਮੰਤਰੀ ਦਫ਼ਤਰ ਦੇ ਵੱਲੋਂ ਜਾਰੀ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਮੋਦੀ ਦੇ ਸੀਨੀਅਰ ਅਧਿਕਾਰੀਆਂ ਨੂੰ ਇਹ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਹਨ ਕਿ ਸੰਵੇਦਨਸ਼ੀਲ ਥਾਵਾਂ ਤੋਂ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਵੇ। ਚੱਕਰਵਾਤੀ ਤੂਫਾਨ ਨੇ 15 ਨੂੰ ਗੁਜਰਾਤ ਪੁੱਜਣ ਦੀ ਸੰਭਾਵਨਾ ਹੈ ਅਤੇ ਪਾਕਿਸਤਾਨ ਨਾਲ 68 ਲੋਕਾਂ ਨੂੰ ਸੁਰੱਖਿਅਤ ਕੱਢਣ ਦੇ ਵਿੱਚ ਲੱਗੀ ਹੋਈ ਹੈ। ਹੁਣ ਲੱਗਣਗੇ ਸਿਰਫ 9 ਮੀਟਰ ਇੰਜ ਦੀ ਹੋਵੇਗੀ ਸਰਵਿਸ। ਜਨਤਾ ਨੇ ਪਾਵਰਕੌਮ ਦਾ ਫਾਇਦਾ ਹੀ ਫਾਇਦਾ ਸਮਝੋ ਸਾਰੀ ਕਹਾਣੀ। ਨਵੀਂ ਤਕਨੀਕ ਨਾਲ ਤਿਆਰ ਕੀਤੇ ਗਏ PSPCL ਵੱਲੋਂ ਸਮਾਰਟ ਮੀਟਰ ਹੁਣ ਪੰਜਾਬ ਦੇ ਵਿੱਚ ਲਗਾਉਣੇ ਜ਼ਰੂਰੀ ਹਨ। ਜੇਕਰ ਤੁਸੀਂ ਨਵਾਂ ਬਿਜਲੀ ਕਨੈਕਸ਼ਨ ਅਪਲਾਈ ਕਰੋਗੇ ਤੁਹਾਡੇ ਘਰ ਦੁਕਾਨ 'ਤੇ ਸਮਾਰਟ ਮੀਟਰ ਹੀ ਲੱਗੇਗਾ। ਇਹ ਮੀਟਰ ਜਿੱਥੇ ਬਿਜਲੀ ਵਿਭਾਗ ਦੀ ਸਿਰਦਰਦੀ ਘੱਟ ਕਰੇਗਾ ਉੱਥੇ ਪ੍ਰਤੀ ਮੀਟਰ 10 ਰੁਪਏ ਪਾਵਰਕੌਮ ਨੂੰ ਫਾਇਦਾ ਹੋਵੇਗਾ। ਇਸ ਦੀ ਖਾਸੀਅਤ ਇਹ ਹੈ ਕਿ ਜਿਹੜੇ ਉਪਭੋਗਤਾ ਦੇ ਘਰ ਮੀਟਰ ਲੱਗੇਗਾ ਉਸਦੇ ਘਰ ਪਾਵਰਕੌਮ ਦਾ ਮੁਲਾਜ਼ਮ ਬਿੱਲ ਦੇਣ ਨਹੀਂ ਆਵੇਗਾ, ਕਿਉਂਕਿ ਇਹਨਾਂ ਮੀਟਰਾਂ ਵਿੱਚ ਸਿਮ ਲੱਗੇ ਨੇ ਅਤੇ ਇੰਟਰਨੈਟ ਨਾਲ ਲਿੰਕ ਨੇ ਜੋ ਹਰ ਮਹੀਨੇ ਬਿਜਲੀ ਦੀ ਖਪਤ ਨੂੰ ਨੋਟ ਕਰਕੇ ਪਾਵਰਕੌਮ ਦੇ ਸਰਵਰ ਵਿੱਚ ਫੀਡ ਕਰ ਦਿੰਦੇ ਨੇ। ਬਾਅਦ ਵਿੱਚ ਬਿਜਲੀ ਵਿਭਾਗ ਦੀ IT ਸੈਕਸ਼ਨ ਉਪਭੋਗਤਾਵਾਂ ਨੂੰ ਬਿਜਲੀ ਦੀ ਖਪਤ ਅਤੇ ਡਿਟੇਲ ਆਨਲਾਈਨ ਮੁਹੱਈਆ ਕਰਵਾ ਦਿੰਦਾ ਹੈ। ਸਮਾਰਟ ਮੀਟਰ ਦੇ ਵਿੱਚ 300 ਯੂਨਿਟ ਮੁਫਤ ਬਿਜਲੀ ਵੀ ਮਿਲੇਗੀ। ਖੇਤੀਬਾੜੀ ਵਿਭਾਗ ਨੇ ਅਗੇਤੀ ਬਿਜਾਈ ਕਰਨ ਵਾਲੇ ਕਿਸਾਨ ਦਾ ਝੋਨਾ ਵਾਇਆ। ਸੋ ਖੇਤੀਬਾੜੀ ਵਿਭਾਗ ਦੀ ਟੀਮ ਨੇ ਅਗੇਤੀ ਬਿਜਾਈ ਕਰਨ ਵਾਲੇ ਕਿਸਾਨਾਂ ਦਾ ਝੋਨਾ ਵਾ ਦਿੱਤਾ ਹੈ। ਹੁਸ਼ਿਆਰਪੁਰ ਦੇ ਵਿੱਚ ਇਹ ਕਾਂਡ ਖੇਤੀਬਾੜੀ ਵਿਭਾਗ ਦੇ ਵੱਲੋਂ ਕੀਤਾ ਗਿਆ। ਉੱਧਰ ਸੰਗਰੂਰ ਤੋਂ ਖਬਰ ਹੈ ਜਿੱਥੇ ਮੁੱਖ ਮੰਤਰੀ ਦੀ ਰਿਹਾਇਸ਼ੀ ਕਲੋਨੀ ਨੇੜਲੇ ਖੁਰਾਣਾ 'ਚੋਂ 5 ਕੱਚੇ ਅਧਿਆਪਕ ਟੈਂਕੀ 'ਤੇ ਚੜ੍ਹੇ। ਜੀਰਕਪੁਰ ਬਠਿੰਡਾ ਕੌਮੀ ਮਾਰਗ ਜਾਮ, 8,736 ਕੱਚੇ ਮੁਲਾਜ਼ਮ। ਯੂਨੀਅਨ ਪੰਜਾਬ ਦੀ ਅਗਵਾਈ ਹੇਠ 5 ਕੱਚੇ ਮੁਲਾਜ਼ਮ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ੀ ਕਲੋਨੀ ਦੇ ਨੇੜਲੇ ਪਿੰਡ ਖੁਰਾਣਾ ਵਿੱਚ ਤਕਰੀਬ 100 ਫੁੱਟ ਉੱਚੀ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਕੇ ਜਦੋਂ ਬਾਕੀ ਅਧਿਆਪਕਾਂ ਅਤੇ ਮੁਲਾਜ਼ਮਾਂ ਵੱਲੋਂ ਜੀਰਕਪੁਰ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਪਰ ਆਵਾਜਾਈ ਠੱਪ ਕਰਕੇ ਧਰਨਾ ਲਾ ਦਿੱਤਾ ਟੈਂਕੀ ਉੱਪਰ। ਚੜ੍ਹੇ ਅਧਿਆਪਕਾਂ 'ਚ 4 ਮਹਿਲਾ ਅਧਿਆਪਕਾਂ ਸ਼ਾਮਲ ਨੇ। ਟੈਂਕੀ ਉੱਪਰ ਚੜ੍ਹੇ ਅਧਿਆਪਕਾਂ ਵੱਲੋਂ ਇਸ ਗੁਪਤ ਐਕਸ਼ਨ PB-13 ਦਾ ਨਾਮ ਦਿੱਤਾ ਸੀ। ਕੱਚੇ ਅਧਿਆਪਕ ਅਤੇ
ਮੁਲਾਜ਼ਮ ਸੇਵਾਵਾਂ ਰੈਗੂਲਰ ਕਰਨ ਦੀ ਮੰਗ ਕਰ ਰਹੇ ਹਨ। ਯੂਨੀਅਨ ਦੀ ਅਗਵਾਈ ਹੇਠ ਸਿੱਖਿਆ ਪ੍ਰੋਵਾਈਡਰ ਅਧਿਆਪਕ ਦਫ਼ਤਰੀ ਕਰਮਚਾਰੀ ITI ਅਤੇ ITRTI ਕੱਚੇ ਮੁਲਾਜ਼ਮ ਇੱਥੇ ਮਿਲਕ ਪਲਾਂਟ ਦੇ ਨੇੜੇ ਇਕੱਠੇ ਹੋਏ, ਮੁੱਖ ਮੰਤਰੀ ਦੀ ਕੋਠੀ ਵੱਲ ਰੋਸ ਕੀਤਾ। ਪੰਜਾਬ 'ਚ ਸੇਬਾਂ ਦੀਆਂ ਦੋ ਕਿਸਮਾਂ ਹੀ ਕਾਮਯਾਬ, ਜਾਣੋ ਕਿਹੜੀਆਂ ਕਿਸਾਨ ਕਰ ਸਕਦੇ ਨੇ ਸੇਬਾਂ ਦੀ ਬਾਗਬਾਨੀ ਜਾਂ ਨਹੀਂ ਪੰਜਾਬ ਖੇਤੀਬਾੜੀ। ਯੂਨੀਵਰਸਿਟੀ ਦੇ ਮਾਹਰ ਡਾਕਟਰ ਅਨੁਰਿੱਧ ਠਾਕਰ ਨੇ ਦੱਸਿਆ ਕਿ ਪੰਜਾਬ ਦੇ ਕੇਂਦਰੀ ਅਤੇ ਨੀਮ ਪਹਾੜੀ ਇਲਾਕਿਆਂ ਵਿੱਚ ਸੇਬਾਂ ਦੀ ਬਾਗਬਾਨੀ ਲਈ ਦੋ ਕਿਸਮਾਂ ਕਾਮਯਾਬ ਹਨ। ਕਿਸਾਨ ਸੇਬਾਂ ਦੀ ਬਾਗਬਾਨੀ ਕਰ ਸਕਦੇ ਨੇ ਜਾਂ ਨਹੀਂ ਇਸ ਨੂੰ ਜਾਣਨ ਦੇ ਲਈ ਚੈਨਲ ਦੇ ਪਏ ਸ਼ਾਰਟ ਵੀਡੀਓ ਚੈੱਕ ਕਰ ਸਕਦੇ ਹੋ। ਭਾਰਤ ਦੇ ਵਿੱਚ ਜ਼ਿਆਦਾਤਰ 8 ਕਿਸਮਾਂ ਦੇ ਸੇਬਾਂ ਦੀ ਕਾਸ਼ਤ ਹੁੰਦੀ ਹੈ, ਪਰ ਪੰਜਾਬ 'ਚ ਸਿਰਫ 2 ਤਰ੍ਹਾਂ ਦੀ ਹੋ ਸਕਦੀ ਹੈ। ਨੀਟ UG ਰਿਜ਼ਲਟ 2023 NTA ਨੇ ਐਲਾਨਿਆ ਨੀਟ UG ਨਤੀਜਾ। ਇਸ ਤਰ੍ਹਾਂ ਰੈਂਕ ਕਰੋ ਚੈੱਕ, ਨੈਸ਼ਨਲ ਟੈਸਟਿੰਗ ਏਜੰਸੀ ਨੇ ਅੰਡਰ ਗ੍ਰੈਜੂਏਟ ਮੈਡੀਕਲ ਦਾਖਲਿਆਂ ਲਈ ਕਰਵਾਏ ਗਏ ਨੀਟ UG 2023 ਦੇ ਨਤੀਜੇ ਘੋਸ਼ਿਤ ਕੀਤੇ ਨੇ। ਨਤੀਜੇ ਅਧਿਕਾਰਤ ਵੈਬਸਾਈਟ 'ਤੇ ਜਾਰੀ ਕੀਤੇ ਗਏ ਨੇ। NTA ਦੁਆਰਾ ਰਾਸ਼ਟਰੀ ਯੋਗਤਾ ਕੰਮ ਦਾਖਲਾ ਪ੍ਰੀਖਿਆ ਦੇ ਅੰਤਰਮ ਉੱਤਰ ਕੁੰਜੀ ਪਹਿਲਾਂ ਹੀ ਜਾਰੀ ਕਰ ਦਿੱਤੀ ਸੀ। ਫਿਰੋਜ਼ਪੁਰ ਮੋਦੀ ਮਿੱਲ ਰੋਡ 'ਤੇ ਵਾਪਰਿਆ ਵੱਡਾ ਹਾਦਸਾ, ਇੱਕ ਵਿਅਕਤੀ ਦੀ ਮੌਤ, ਇੱਕ ਜ਼ਖਮੀ। ਬੀਤੇ ਦਿਨੀ ਫਿਰੋਜ਼ਪੁਰ ਦੀ ਮੋਦੀ ਮਿੱਲ ਰੋਡ 'ਤੇ ਨੇੜੇ ਸੜਕ ਹਾਦਸਾ ਵਾਪਰ ਗਿਆ। ਟਰੈਕਟਰ ਟਰਾਲੀ ਅਤੇ ਐਕਟਿਵਾ ਦੀ ਟੱਕਰ ਹੋ ਗਈ। ਸੜਕ ਹਾਦਸੇ ਦੌਰਾਨ ਸਕੂਟਰੀ ਚਾਲਕ ਦੀ ਮੌਕੇ 'ਤੇ ਮੌਤ ਹੋ ਗਈ ਅਤੇ ਹਾਦਸੇ 'ਚ ਇੱਕ ਜ਼ਖਮੀ ਹੋਇਆ, ਉਸਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਪਿੰਡ ਖਾਈ ਫੇਮੇਗੀ ਦਾ ਰਹਿਣ ਵਾਲਾ ਅਤੇ ਸ਼ੌਣੀ ਆਪਣੇ ਸਹੁਰੇ ਪਰਿਵਾਰ ਦੇ ਘਰ ਰਹਿੰਦਾ ਸੀ। ਕੰਟਰੋਲਮੈਂਟ ਬੋਰਡ ਵਿੱਚ ਨੌਕਰੀ ਕਰਦਾ ਸੀ। ਡਿਊਟੀ ਖਤਮ ਹੋਣ ਤੋਂ ਬਾਅਦ ਦੋਸਤ ਨੂੰ ਸ਼ਹਿਰ ਛੱਡਣ ਗਿਆ ਸੀ ਅਤੇ ਰਸਤੇ ਦੇ ਵਿੱਚ ਟਰੈਕਟਰ ਟਰਾਲੀ ਨਾਲ ਅਤੇ ਐਕਟਿਵਾ ਸਕੂਟਰੀ ਦੇ ਨਾਲ ਉਸਦੀ ਮੌਤ ਹੋ ਗਈ। ਕੈਨੇਡਾ ਤੋਂ 700 ਵਿਦਿਆਰਥੀਆਂ ਨੂੰ ਲੈ ਕੇ ਵੱਡੀ ਖਬਰ। ਇਮੀਗ੍ਰੇਸ਼ਨ ਮੰਤਰੀ ਦਾ ਵੱਡਾ ਬਿਆਨ ਅਤੇ ਵੱਡਾ ਐਲਾਨ ਹੈ। ਉਹਨਾਂ ਨੇ ਕਿਹਾ ਜੀ ਧੋਖਾ ਧੜੀ ਦੇ ਸ਼ਿਕਾਰ ਪੀੜਿਤ ਵਿਦਿਆਰਥੀਆਂ ਨੂੰ ਸਜ਼ਾ ਨਹੀਂ ਦਿੱਤੀ ਜਾਵੇਗੀ। ਵਿਦੇਸ਼ਾਂ 'ਚ ਪੰਜਾਬਣਾਂ ਦੀ ਹੁੰਦੀ ਸੌਦੇਬਾਜ਼ੀ, ਖਾੜੀ ਦੇਸ਼ਾਂ ਤੋਂ ਪੰਜਾਬ ਤੱਕ ਏਜੰਟਾਂ ਨੇ ਇਸ ਤਰ੍ਹਾਂ ਵਿਛਾਇਆ ਜਾਲ। ਪੰਜਾਬ ਦੇ ਵਿੱਚ ਵਿਦੇਸ਼ ਜਾਣ ਦੀ ਲਾਲਚ ਚੱਲਣ ਵਧਣ ਦੇ ਨਾਲ ਹੀ ਵਿਦੇਸ਼ਾਂ ਵਿੱਚ ਪੰਜਾਬੀ ਕੁੜੀਆਂ ਦੀਆਂ ਸੌਦੇਬਾਜ਼ੀਆਂ ਦੀਆਂ ਘਟਨਾਵਾਂ ਵੀ ਵਧੀਆਂ ਨੇ, ਜਿਸ ਨੂੰ ਠੱਲ ਪਾਉਣ ਲਈ ਪੰਜਾਬ ਸਰਕਾਰ ਕੁਝ ਖਾਸ ਉਪਰਾਲੇ ਕਰ ਰਹੀ ਹੈ, ਜਿਸ ਨਾਲ ਕੁੜੀਆਂ ਵਿਦੇਸ਼ਾਂ ਦੇ ਵਿੱਚ ਤਸ਼ੱਦਦ ਦਾ ਸ਼ਿਕਾਰ ਹੋਣ ਤੋਂ ਬਚ ਸਕਣਗੀਆਂ। ਮਕਸਦ ਅਤੇ ਦੁਬਈ ਦੇ ਵਿੱਚ ਇਹਨਾਂ ਔਰਤਾਂ ਦੀ ਦੁਰਦਰਸ਼ਾ ਹੋ ਰਹੀ ਹੈ ਜੀ। ਏਜੰਟਾਂ ਵੱਲੋਂ ਧੋਖਾਧੜੀ ਕਰਕੇ ਔਰਤਾਂ ਨੂੰ ਭਰਮ ਜਾਲ 'ਚ ਫਸਾਇਆ ਜਾ ਰਿਹਾ। ਬੁਰਾ ਨੈਕਸਸ ਪੰਜਾਬ ਤੋਂ ਮਸਕਟ ਤੱਕ ਕੰਮ ਕਰਦਾ, ਜਿਸ ਦਾ ਦਾਇਰਾ ਬਹੁਤ ਵੱਡਾ। ਵਿਦੇਸ਼ ਜਾਣ ਦੀ ਹੋੜ 'ਚ ਪੰਜਾਬੀਆਂ 'ਤੇ ਕਦਰ ਭਾਰੀ ਹੈ ਕਿ ਏਜੰਟਾਂ ਦੇ ਝਾਂਸੇ ਵਿੱਚ ਆਈਆਂ ਇਹ ਔਰਤਾਂ ਮਕਸਦ ਓਮਾਨ ਦੁਬਈ ਦੇ ਵਿੱਚ ਜਿਨਸੀ ਸ਼ੋਸ਼ਣ ਅਤੇ ਮਾਨਸਿਕ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇ। ਪੀੜਤ ਕੇਸ਼ਵ ਦੇ ਯੂ ਟਰਨ ਮਗਰੋਂ ਮੰਤਰੀ ਕਟਾਰੂ ਚੱਕ ਖਿਲਾਫ ਨਹੀਂ ਹੋਏਗੀ ਕਾਰਵਾਈ, ਸਰਕਾਰ ਨੂੰ ਆਇਆ ਸੁੱਖ ਦਾ ਸਾਹ। ਟੀਮ ਕੇਸ਼ਵ ਦੇ ਆਪਣੀ ਪਹਿਲੀ ਸ਼ਿਕਾਇਤ ਤੋਂ ਮੋੜ ਕੱਟਦਿਆਂ ਕੈਬਨਿਟ ਮੰਤਰੀ ਕਟਾਰੂ ਚੱਕ ਖਿਲਾਫ ਕੋਈ ਕਾਰਵਾਈ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ। ਅਗਲੀ ਵੱਡੀ ਖਬਰ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਵਿਧਾਨ ਸਭਾ ਸੈਸ਼ਨ ਨੂੰ ਲੈ ਕੇ ਪੈ ਸਕਦਾ ਅੜਿੱਕਾ, ਸੀਐਮ ਭਗਵੰਤ ਮਾਨ ਦਾ ਰਾਤ ਵਾਲਾ ਟਵੀਟ ਬਦਲ ਸਕਦਾ ਰਾਜਪਾਲ ਦਾ ਮੂਡ। ਆਨਲਾਈਨ ਗੇਮਿੰਗ ਤੇ ਕੇਂਦਰ ਸਰਕਾਰ ਸਖ਼ਤ, 3 ਤਰ੍ਹਾਂ ਦੀਆਂ ਆਨਲਾਈਨ ਗੇਮਾਂ ਤੇ ਪਾਬੰਦੀ ਲਾਉਣ ਦੀ ਤਿਆਰੀ, ਸੋ ਵੱਡੀ ਖਬਰ ਹੈ ਜੀ। ਆਨਲਾਈਨ ਗੇਮਿੰਗ ਨੂੰ ਲੈ ਕੇ ਇੱਕ ਢਾਂਚਾ ਤਿਆਰ ਕੀਤਾ ਜਾਵੇਗਾ। ਪਹਿਲੀ ਉਹ ਖੇਡ ਜੋ ਸੱਟੇਬਾਜ਼ੀ ਵਿੱਚ ਸ਼ਾਮਲ ਹੈ, ਦੂਜੀ ਖੇਡ ਜੇਕਰ ਇਸ ਨੂੰ ਨੁਕਸਾਨ ਪਹੁੰਚਾ ਸਕਦੀ, ਇਸ ਦੀ ਲੱਤ ਲੱਗ ਜਾਣਾ ਇਹਨਾਂ ਵਿੱਚੋਂ ਕੋਈ ਵੀ ਕਾਰਨ ਪਾਇਆ ਜਾਂਦਾ ਤੇ ਇਹ ਪਾਬੰਦੀ ਲਾ ਦਿੱਤੀ ਜਾਵੇਗੀ। ਕੈਨੇਡਾ 'ਚ ਭਾਰਤੀ ਵਿਦਿਆਰਥੀ ਫਰਜ਼ੀ ਆਫਰ ਲੈਟਰ ਦਾ ਮਾਮਲਾ, ਪੰਜਾਬ ਪੁਲਿਸ ਵੱਲੋਂ ਸਿੱਟ ਦਾ ਗਠਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਣੇ ਪ੍ਰਿੰਸੀਪਲ ਬੋਧਰਾਮ ਸੀਐਮ ਮਾਨ ਨੇ ਟਵੀਟ ਕਰਕੇ ਦਿੱਤੀ ਵਧਾਈ। ਪੰਜਾਬ ਦੇ ਵਿੱਚ ਲੱਗੇਗਾ ਰਾਸ਼ਟਰਪਤੀ ਰਾਜ, ਮੇਰੇ ਕੋਲ ਬਹੁਤ ਕੁਝ ਇਕੱਠਾ ਹੋ ਗਿਆ, ਮੈਂ ਰਾਸ਼ਟਰਪਤੀ ਕੋਲ ਜਾਵਾਂਗਾ, ਗਵਰਨਰ ਦਾ ਵੱਡਾ ਬਿਆਨ। ਪਾਣੀ ਦੇ ਗਲਤ ਬਿੱਲਾਂ ਨੂੰ ਠੀਕ ਕਰਨ ਲਈ ਕੇਜਰੀਵਾਲ ਸਰਕਾਰ ਦਾ ਵੱਡਾ ਫੈਸਲਾ, ਇਸ ਸਕੀਮ ਦਾ ਕੀਤਾ ਐਲਾਨ ਤੇ ਗੁਰਦਾਸਪੁਰ ਵਿੱਚ 30 ਜੂਨ ਤੋਂ ਸ਼ਹਿਰ ਅੰਦਰ ਨਹੀਂ ਲੱਗੇਗੀ ਕੋਈ ਵੀ ਰੇਹੜੀ। ਰੇਹੜੀ ਮਾਲਕ ਨਵੀਂ ਰੇਹੜੀ ਮਾਰਕੀਟ ਵਿੱਚ ਥਾਂ ਬੁੱਕ ਕਰਵਾਉਣ ਦੇ ਲਈ ਨਗਰ ਕੌਂਸਲ ਨਾਲ ਸੰਪਰਕ ਕਰ ਸਕਦਾ ਹੈ। ਹਾਈਕੋਰਟ ਦਾ ਫੈਸਲਾ ਜੀ, ਗਰਭਵਤੀ ਔਰਤਾਂ ਨਵੀਆਂ ਮਾਵਾਂ 1 ਸਾਲ ਤੱਕ ਆਰਜ਼ੀ ਜ਼ਮਾਨਤ ਜਾਂ ਸਜ਼ਾ ਮੁਅੱਤਲ ਕਰਨ ਦੇ ਯੋਗ ਹਨ। NI ਨੇ ਲਾਰੈਂਸ ਬਿਸ਼ਨੋਈ, ਗੋਲਡੀ ਅਤੇ ਹੋਰ ਨਾਮੀ ਗੈਂਗਸਟਰਾਂ ਨੂੰ ਅੱਤਵਾਦੀ ਸੂਚੀ 'ਚ ਕੀਤਾ ਸ਼ਾਮਲ।
ਕਿਸਾਨ ਅੰਦੋਲਨ ਦੌਰਾਨ ਭਾਰਤ ਸਰਕਾਰ ਨੇ ਟਵਿੱਟਰ ਬੰਦ ਕਰਦੇ ਕਰਮਚਾਰੀਆਂ ਦੇ ਘਰਾਂ ਤੇ ਛਾਪੇ ਮਾਰ ਧਮਕੀਆਂ ਦਿੱਤੀਆਂ। ਸੋ ਇਹ ਵੀ ਵੱਡਾ ਬਿਆਨ ਵੱਡਾ ਐਲਾਨ ਕੀਤਾ ਗਿਆ ਹੈ। ਧੰਨਵਾਦ।